ਹਾਂਜੀ, ਆਪਾਂ ਅੱਗੇ ਵੀ ਐਚ ਪਾਇਲੋਰੀ ਬਾਰੇ ਬਹੁਤ ਗੱਲ ਕੀਤੀ ਹੈ। ਅੱਜ ਮੈਂ ਕੁਛ ਕੁ ਸਾਇੰਸ ਦੀ ਗੱਲ ਕਰੂੰਗਾ ਜਿਹ ਤੋਂ ਤੁਸੀਂ ਬਿਨਾਂ ਟੈਸਟ ਕੀਤੇ ਕਨਫਰਮ ਕਰ ਸਕਦੇ ਹੋ। ਮੈਂ ਨਹੀਂ ਕਹਿ ਰਿਹਾ ਟੈਸਟ ਨਾ ਕਰਾਓ, ਬਟ ਕਨਫਰਮ ਕਰ ਸਕਦੇ ਹੋ ਕਿ ਤੁਹਾਨੂੰ ਐਚ ਪਾਇਲੋਰੀ ਹੈਗਾ ਆ। ਸੋ ਸਭ ਤੋਂ ਪਹਿਲਾ ਆ ਜਾਂਦਾ ਆ ਕਿ ਤੁਹਾਨੂੰ ਆਫਟਰ ਮੀਲਸ ਜਿਵੇਂ ਬਲੋਟਿੰਗ ਵਗੈਰਾ ਹੋ ਜਾਂਦੀ ਹੈ, ਠੀਕ ਹੈ। ਦੈਟ ਮੀਨਸ ਕਿ ਤੁਹਾਡੇ ਕੀ ਹੋ ਰਿਹਾ ਕਿ ਸਟਮਕ ਐਸਿਡ ਲੋ ਹੈ। ਸਟਮਕ ਐਸਿਡ ਲੋ ਯੂਜੂਅਲੀ ਐਚ ਪਾਇਲੋਰੀ ਤੁਹਾਡੇ ਸਟਮਕ ਐਸਿਡ ਨੂੰ ਸਪਰੈਸ ਕਰ ਦਿੰਦਾ। ਦੂਜੀ ਚੀਜ਼ ਜਿਹੜੀ ਆ ਗਈ ਦੈਟ ਇਜ਼ ਬਹੁਤ ਹੀ ਜ਼ਿਆਦਾ ਡਕਾਰ ਆਉਂਦੇ ਆ। ਜੇ ਤੁਹਾਨੂੰ ਬਹੁਤ ਹੀ ਜ਼ਿਆਦਾ ਐਕਸੈਸਿਵ ਬਰਪਿੰਗ ਹੁੰਦੀ ਹੈ ਦੈਨ ਦੇयर ਇਜ਼ ਅ ਵੈਰੀ ਬਿਗ ਚਾਂਸ ਕਿ ਤੁਹਾਨੂੰ ਐਚ ਪਾਇਲੋਰੀ ਹੈਗਾ ਆ। ਤੀਜਾ, ਆਫਟਰ ਮੀਲਸ ਜੇ ਤੁਹਾਨੂੰ ਤੇਜ਼ਾਬ ਜਿਹਾ ਬਣਦਾ ਰਹਿੰਦਾ ਨਾ, ਤਾਂ ਵੀ ਤੁਹਾਨੂੰ ਹੋ ਸਕਦਾ ਹੈ ਕਿ ਐਚ ਪਾਇਲੋਰੀ ਹੋਵੇ। ਸੋ ਜੇ ਐਵੇਂ ਦੇ ਸਿੰਪਟਮਸ ਤੁਹਾਨੂੰ ਕਾਫੀ ਟਾਈਮ ਤੋਂ ਤੁਹਾਨੂੰ ਰਿਲੀਫ ਨਹੀਂ ਮਿਲ ਰਿਹਾ, ਦੈਟ ਮੀਨਸ ਯੂ ਹੈਵ ਐਨ ਐਕਟਿਵ ਐਚ ਪਾਇਲੋਰੀ ਇਨਫੈਕਸ਼ਨ ਹੈ। ਸੋ ਇਹਨੂੰ ਕਨਫਰਮ ਕਰਾਓ, ਜਾ ਕੇ ਯੂਰੀਆ ਬ੍ਰੈਥ ਟੈਸਟ ਕਰਾਓ ਜਾਂ ਫਿਰ ਸਟੂਲ ਐਂਟੀਜਨ ਟੈਸਟ ਕਰਾਓ ਤੇ ਡਾਕਟਰ ਤੁਹਾਨੂੰ ਟ੍ਰਿਪਲ ਥੈਰੇਪੀ ਦਊਗਾ। ਜੇ ਉਹਦੇ ਨਾਲ ਤੁਸੀਂ ਫਲੈਕਸੀਡ ਆਇਲ, ਕੁਐਰਸੇਟਿਨ, ਪੈਪਰਮੈਂਟ ਆਇਲ ਇਹ ਸਾਰੀਆਂ ਚੀਜ਼ਾਂ ਐਡ ਕਰ ਲਓਗੇ, ਇਟਸ ਗੋਨਾ ਵਰਕ ਬੈਟਰ। ਮੈਸਟਿਕ ਗਮ ਆਲਸੋ ਵਰਕਸ ਵੈਰੀ ਵੈਲ, ਠੀਕ ਹੈ। ਬਟ ਯਾ, ਜੇ ਤੁਹਾਨੂੰ ਐਕਸੈਸਿਵ ਬਰਪਿੰਗ ਹੋ ਰਹੀ ਹੈ ਨਾ, ਡਕਾਰ ਆ ਰਹੀ ਹੈ, then there is a very big chance that you have H pylori। ਹੁੰਦਾ ਕਿਉਂ ਹੈ? bad lifestyle, bad eating habits, bad sleeping habit, or you're stressed for some reason, ਉਹਦੇ ਨਾਲ ਤੁਹਾਡਾ stomach acid low ਹੋ ਜਾਂਦਾ, bile flow ਘਟ ਜਾਂਦਾ। bile flow ਆਪਣਾ antimicrobial natural and bacteria ਦੀ growth ਹੋਣ ਲੱਗ ਪੈਂਦੀ। but if you want to fix this, you can always apply for coaching or book a one-on-one call। I'll see you in the next one। Thank you।